सत श्रीकाल जी। सब तो पहला सरदार बुद्ध सिंह जी तो लेता साहब सत श्रीकाल। तो दर्शकों तुम्हें पता ही है भी असं पुजे हुए अज मालपुर के लागे। एक हर साल कंपीटिशन होंगे बाबा दो गुत्तां वाले जी उन्हों का। तो अज मैं तुम्हें मिला जा रहा सरदार बुद्ध सिंह जी जे कि तलेते अखाड़ा चलाते हैं। तो बुद्ध सिंह जी जो सब तो पहला मैं तुम्हें एक गल पूछनी चाहना भी अज्जे कंपीटिशन हो रहे हैं पर ये जो कंपीटिशन है बहुत ज़्यादा जो कंपीटिशन रह रहे हैं तो जो पहला पुराने चलते सके उन्होंने भी तकरीबन एक दो जो कंपीटिशन बंद हो गए बड़े लैवल के। तो जो दूजे होर हैं एक दो बड़े कंपीटिशन वो भी बंद होने की कगार पर कह सकते हैं। तो यदा की कारण है? हाँ सब तो पहला छोटे भाई थानू सत श्री अकाल थोड़े चैनल वाले सारे सत श्री अकाल। हाँ जी कारण ये बहुत वा। कारण पहली गल तो जिहड़ियां साडियां संस्थावां वो भी कोई इत्ते पैरा नहीं दे रही। जे आप कहिए गद्दियां दा अगे पहलियां दे विच मिट्टी च भी चलदा सी गद्दियां दे भी चलदे सी दो ही पहलवान इक्को ही पहलवान जिहड़ा हुंदा सी दो गद्दियां ते भी वधिया पहलवान हुंदा मिट्टी च भी टॉपदा सी। हुण संस्था साडियां पिछे हट गईआं बाकी जिहड़े मिट्टी दे आ उहदे च पैसा बहुत आ गया। कारण यह पैसा आने के नाल उत्ते जिन्ने रुस्तम अपने आप को कहाँदे आ चाहे साडे खलीफे आ सारे ने बेड़ा गर्क कुश्ती का किया। जिन्ना मर्जी कल्ले कल्ले का कोई फायदा नहीं है जोर लाने का रल के घुली जाते अका टीकिया आ गया किटा का आ गया अगे किटा ला के घुलते होंगे सी। जिन्ना चक आप इनू रोकते नहीं है टीकिया तो जिहड़ियां साडियां संस्थावां पुरानियां चाहे नवीआं हुण मुंडे आ उन्हां दा बड़ा देण वा समझते भी इस गल नूं चाहते भी आ पर सानू पिछों जिहड़ियां मेन संस्था हिंदुस्तान दियां वो जोर ज़्यादा लाउण छिंजा च भी आउण ये भी टूरनामेंट वधिया हो जाऊगे। साडा पंजाब दा तां मुंडा जिथे तक मैं देखा मैनू मेरी 67 साल की उम्र हो गई मैनू मैं तकरीबन कुश्ती नाल जुड़िया होया मैनू नहीं कोई लगता हैगा वी इहदे च कोई तरक्की आऊगी अज की डेट तां भलक नूं असीं कह नहीं सकते। हाँ जी ते एक जिवें हुण तुसीं दस्सिया भी छिंजा दे विच भी जिहड़ी इनवॉल्वमेंट करनी चाहीदी है फैडरेशन नूं ते तुहानूं लगदा भी जो कमेटियां है वह इस चीज़ नूं एग्री करनगियां? देखो जी जिहड़ी तुसीं गल करने भाई साहब एग्री तां मल्लो मल्ली अगले ने करना उन्हां नूं मिलदा कोई नहीं टिकाणा। हुण कई इदां दे अपने खलीफे आ वो जाके कमेटियां नूं मिले जे अगला 5 लाख लाउंदा अगले कहिंदे 3 लाख दी तुहाडियां कुश्तियां करा देवांगे। मैं सारियां कमेटियां नूं नहीं कहिंदा कईआं कमेटियां चों वे उहने प्लेयर भी विच्चों खरीदे होए बंदे वो भी ये साडा बेड़ा गर्क करदे आ आप भी पैसे खांदे उहनां नूं भी खिला दिंदे आ। हुण कई छिंजां दा मैं नां लै सकदा जिथे बहुत टॉप दीआं तुआबे च हो रहीआं मैं बाबे दीपे दा नां लैणों रहि नहीं सकदा। वह जिन्नियां कु उहदे हत्थ च हैगीआं छिंजां वह तकरीबन कांटा ही कराउंदा। जदों कांटा घोलना मुंडे ने आपे तरक्की कर जानी आ जदों कांटा घोलना ही नहीं हैगा फूना तो बेड़ा गर्क हो जाता। हाँ एक पॉइंट पर जित जाते लोगों जोड़े देखने वाले उन्होंने पता लग जाता आम पब्लिक नहीं पता लगता बे ये की करते पहलवान। पहलवाना भी चाहिए इतों ही खाना खाने इतों ही साड़ी जिंदगी बनी आ यदा विश्वासघात ना किया जाए तो वधिया। बिल्कुल कहने का भाव तुहाडा ये है भी अगर थोड़ा बहुत फैडरेशन चाहे तो थोड़ा बहुत कमेटियां चाहन जी हल्किया फुल्किया कृतियां है बंद हो सकती है बिल्कुल आपां नूं चंगे पहलवान जिहड़े मिल सकते हैं। बिल्कुल जी आ जिन्नी नवी पनीरी मैं देखदा मुंडे कई बड़े दादू मारदे आ वह फिर बड़े आल देख के रातों रात तकड़ा होना मंगदे आ। बिल्कुल रातों रात स्टार बन हरेक मंगता हर कोई चाहता भी जो कम जल्दी हो जाए जल्दी असं चाहते हाँ जिदा मेरी अपनी सोच आ जी वे असं चाहते हाँ गद्दे की कुश्ती भी हो मिट्टी की भी हो साड़ी पुरानी परंपरा चली आँदी वो तो बंद नहीं होनी पर जेडे पुराने रुस्तम भी होए आ करतार ला लो बुद्ध सिंह हुणी ला लो सत पा लो मिट्टी के विजय ला लो मेहर दिन हुणी ला लो गद्दियां ते भी घुलदे सी मिट्टी ते भी घुलदे बिल्कुल दोहां पासे रुस्तम रहे ये साडे गल दिमाग च बहम पाया हुआ जिहड़ा जी गद्दे ते घुलदा मिट्टी नहीं घुलदा मिट्टी ते कहते नहीं ये असी गल नहीं मानते। बाकी जिहड़ियां साडियां संस्थां उन्हां नूं कोच वधिया देने चाहीदे आ मतलब कहण दा भाव जो तकरीबन 70-80% रोल फैडरेशन का अगर होवे कोच वधिया कोच मुहैया करवाउण हर एक अखाड़े दे विच जे ज़्यादा नहीं तो डिस्ट्रिक्ट वाइज जिहड़ा थोड़ा बहुत कम शुरू कर लैण तां अपना जिहड़ा पंजाब दे पहलवान आने वाले टाइम च होर तरक्की कर सकदे आ। वाधू पनीरी जिहड़ी निकल सकदी आ पनीरी बहुत क्योंकि दंगलां दे विच बहुत बच्चे वधिया घुलदे आ। तो सैकेंडली मेरे जहन च कितें ना कितें इह गल भी आ जांदी है बई दंगलां दे विच्चों ही बहुत सारे मल अपनी डाइट भी कढ़दे हैं
ਅਤੇ ਕਿਉਂਕਿ ਮੈਟ ਦੇ ਕੰਪੀਟੀਸ਼ਨ ਅਤੇ ਹੈ ਨਾ ਡਾਇਟ ਵਾਲਾ ਕੰਮ ਜਿਹੜਾ ਨਹੀਂ ਪੂਰਾ ਹੋ ਸਕਦਾ ਕਿਉਂਕਿ ਜੋ ਪੰਜਾਬ ਦਾ ਇਨਵਾਇਰਮੈਂਟ ਆ ਉਹ ਤਾਂ ਬਹੁਤ ਜ਼ਿਆਦਾ ਵਧੀਆ ਇਨਵਾਇਰਮੈਂਟ ਕਹਿ ਸਕਦਾ ਜਿਹਨੇ ਕਿਸੇ ਨੇ ਮੈਟ ਲਈ ਕੁਸ਼ਤੀ ਕਰਨੀ ਹੋਵੇ ਭਲਵਾਨੀ ਕਰਨੀ ਹੋਵੇ ਉਹ ਮਿੱਟੀ ਦੇ ਵਿੱਚੋਂ ਵੀ ਜਿਹੜਾ ਪੈਸਾ ਉਹ ਆਪਣੀ ਡਾਇਟ ਦਾ ਕੱਢ ਸਕਦਾ ਜਿਹੜਾ ਇੱਕ ਵਧੀਆ ਮੱਲ ਹੋ ਜਾਂਦਾ ਕਹਿ ਲਓ 80-85 ਕਿਲੋ ਵਾਲਾ ਪਹਿਲਵਾਨ ਹੋ ਜਾਵੇ ਵਧੀਆ ਲੜਨ ਵਾਲਾ ਹੋਵੇ ਤਾਂ ਉਹਨੂੰ ਖਰਚੇ ਦੀ ਸ਼ਾਇਦ ਕੋਈ ਟੈਨਸ਼ਨ ਨਾ ਰਹੇ ਪਰ ਕਿਤੇ ਨਾ ਕਿਤੇ ਜਿਹੜੀ ਫੈਡਰੇਸ਼ਨ ਨੂੰ ਜ਼ਰੂਰ ਇੱਥੇ ਅੱਗੇ ਆਉਣਾ ਚਾਹੀਦਾ ਬਈ ਜਿਹੜਾ ਇਸ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੇ ਬਹੁਤੇ ਕੰਮਾਂ ਦੀ ਜਿਹੜੀ ਜ਼ਰੂਰਤ ਹੈਗੀ ਆ ਜਿਹੜੀ ਕਰਨੀ ਚਾਹੀਦੀ ਹੈ। ਬਿਲਕੁਲ ਤੁਹਾਡੀ ਗੱਲ ਸਹੀ ਆ, ਫੈਡਰੇਸ਼ਨ ਨੂੰ ਤਾਂ ਥੋੜ੍ਹਾ ਜਿਹਾ ਨਹੀਂ, ਫੈਡਰੇਸ਼ਨ ਨੂੰ ਤਾਂ ਸਾਰਾ ਆਉਣਾ ਚਾਹੀਦਾ ਜੀ, ਕਿਉਂਕਿ ਇਹ ਪੈਨਸ਼ਨਾਂ ਲੈਂਦੇ ਆ, ਪੈਸਾ ਲੈਂਦੇ ਗਵਰਨਮੈਂਟ ਤੋਂ, ਕਰਦੇ ਤਾਂ ਕੁਛ ਵੀ ਨਹੀਂ। ਹਾਂ ਬਿਲਕੁਲ ਬਿਲਕੁਲ, ਜੇ ਕਰਦੇ ਹੁਣ ਫਿਰ ਤਾਂ ਰੌਲਾ ਕੋਈ ਨਹੀਂ, ਹੁਣ ਕੋਈ ਸਾਡੀ ਗੱਲ ਦਾ ਗੁੱਸਾ ਕਰੇ ਜੋ ਮਰਜ਼ੀ ਕਰੇ, ਜਦੋਂ ਇਹਨਾਂ ਦੇ ਆਪਣੇ ਨਿਆਣੇ ਹੁੰਦੇ ਆ ਉਦੋਂ ਤਾਂ ਜ਼ੋਰ ਲਾਉਂਦੇ ਪੂਰਾ, ਐਨ ਜਦੋਂ ਇਹਨਾਂ ਦਾ ਆਪਣਾ ਹਟ ਜਾਂਦਾ ਕਿਸੇ 'ਤੇ ਨਹੀਂ ਧਿਆਨ ਦਿਓ, ਐਵੇਂ ਗੱਪਾਂ ਜਿਹੜਾ ਮਰਜ਼ੀ ਮਾਰੀ ਚੱਲੋ। ਬਾਕੀ ਜਿਹੜੀ ਗੱਲ ਮੈਂ ਤੁਹਾਨੂੰ ਦੱਸਦਾ ਜੀ, ਜਿਹੜੀਆਂ ਛਿੰਝਾਂ ਦੇ ਵਿੱਚ ਆ ਉਹਦੇ ਵਿੱਚ ਜਿਹੜੇ ਨਿਆਣੇ ਘੁਣ ਵਾਲੇ ਆ, ਟੁੱਟ ਟੁੱਟ ਕੇ ਮਰ ਜਾਂਦੇ ਛੋਟੇ ਨਿਆਣੇ, ਉਹਨਾਂ ਨੂੰ ਤਾਂ 300-400 ਦੇ ਕੇ ਘਰਾਂ ਨੂੰ ਤੋਰ ਦਿੰਦੇ, ਜਿਹੜੇ ਰਲ ਕੇ ਕੋਲ ਜਾਂਦੇ ਉਹਨੂੰ ਲੱਖਾਂ ਦੇਈ ਜਾਂਦੇ। ਪਹਿਲਾਂ ਇਹ ਵੀ ਜਿਹੜਾ ਵਾ ਕਹਿੰਦੇ ਵੱਡੀ ਕੁਸ਼ਤੀ 51,000 ਤੋਂ, ਮੈਂ ਜੇ ਮੇਰੀ ਸੁਣਦੇ ਹਾਂ 51,000 ਤੋਂ ਵਾਧੂ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਚਲੋ ਦੰਗਲ ਦੇ ਹਿਸਾਬ ਨਾਲ ਰੱਖ ਲਓ, ਜਿੱਥੇ ਮਤਲਬ ਮੰਨ ਲਓ ਦੰਗਲ ਜਿਹੜਾ ਹੈਗਾ ਇਹ 3 ਲੱਖ ਦਾ ਦੰਗਲ ਆ, ਉੱਥੇ 51 ਦੀ ਰੱਖ ਲਓ, 4 ਲੱਖ ਵਾਲੀ ਜਗ੍ਹਾ 71 ਦੀ ਰੱਖ ਲਓ, ਮਤਲਬ ਇੱਕ ਰੇਸ਼ੋ ਜਿਹੜੀ ਫਿਕਸ ਹੋਣੀ ਚਾਹੀਦੀ ਹੈ। ਅਤੇ ਅੱਛਾ ਇੱਕ ਹੋਰ ਮੈਂ ਮੇਰਾ ਜਿਹੜਾ ਸਵਾਲ ਹੈ ਬਈ ਦੁਆਬਾ ਹੋ ਗਿਆ ਜਾਂ ਮਾਲਵਾ ਜਾਂ ਜਿਹੜੀ ਇਹ ਬੈਲਟ ਹਿਮਾਚਲ ਦੀ ਹੈ, ਇੱਥੇ ਆਮ ਜਿਹੜੇ ਜਿਨ੍ਹਾਂ ਨੇ ਕਦੇ ਰੁਮਾਲੀ ਨਹੀਂ ਲਾਈ ਉਹ ਬਹੁਤ ਘੁਲਦੇ, ਉਹਨਾਂ ਨੂੰ ਪਹਿਲਵਾਨ ਤਾਂ ਆਪਾਂ ਚਲੋ ਕਹਿ ਨਹੀਂ ਸਕਦੇ, ਅਤੇ ਇਸ 'ਤੇ ਅਗਰ ਰੋਕ ਲੱਗ ਜਾਵੇ ਜਾਂ ਇਸ ਚੀਜ਼ ਨੂੰ ਨੱਥ ਪਾਈ ਜਾਵੇ ਤਾਂ ਜਿਹੜਾ ਉਹ ਪੈਸਾ ਹੈ ਉਹ ਜਿਹੜੇ ਘੁਲਣ ਵਾਲੇ ਮੱਲ ਆ ਉਹਨਾਂ ਨੂੰ ਡਿਵਾਈਡ ਹੋਏਗਾ, ਅਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਜੀ। ਕਾਰਨ ਕੀ ਆ? ਤੁਸੀਂ ਇਹ ਪਹਿਲਾਂ ਫੜੋ, ਤੁਸੀਂ ਕਹਿੰਦੇ ਹਾਂ ਵੀ ਉਹਨੇ ਰੁਮਾਲੀ ਨਹੀਂ ਲਾਈ, ਆਪਾਂ ਨੂੰ ਕੀ ਕਿਸੇ ਦਾ ਪਤਾ ਰੁਮਾਲੀ ਲਾਈ ਆ ਕਿ ਨਹੀਂ ਲਾਈ? ਕਿਉਂ ਕਾਰਨ ਤਾਂ ਬੇੜਾ ਕਰਕੇ ਸਾਡੇ ਭਲਵਾਨਾਂ ਨੇ ਬਿਠਾ ਲਿਆ ਉਹਨਾਂ ਦਾ, ਜੇ ਕਾਂਟਾ ਘੁਲਦੇ ਹੁਣ ਉਹਨਾਂ ਦੀ ਕੀ ਜ਼ਰੂਰਤ ਆ ਵਿੱਚ ਆ ਕੇ ਛਿੰਝਾਂ ਦੇ ਘੁਲ ਜਾਣ, ਕਦੇ ਵੀ ਨਹੀਂ ਘੁਲੂਗੇ, ਉਹਨਾਂ ਨੂੰ ਪਤਾ ਜੇ ਵੱਡੇ ਘੁਲਦੇ ਆ ਤਾਂ ਸਾਨੂੰ ਕੀ ਕਹਿ ਲਊਗਾ ਕੋਈ? ਕਿਉਂਕਿ ਜਿਹੜੇ ਹੈਗੇ ਆ ਦਿਹਾੜੀਦਾਰ, ਮੈਂ ਤੁਹਾਨੂੰ ਦੱਸਦਾ, ਮੈਂ ਦਿਹਾੜੀਦਾਰ ਉਹਨਾਂ ਨੂੰ ਦੱਸਦਾ ਜਿਹੜੇ ਭਲਵਾਨੀ ਨਾਲ ਲਿੰਕੇ ਕੋਈ ਨਹੀਂ, ਉਹ ਆ ਕੇ ਪੈਸਾ ਬਣਾ ਜਾਂਦੇ ਆ ਵਧੀਆ, ਅਤੇ ਜਿਹੜੇ ਵਿਚਾਰੇ ਮੁੰਡੇ ਕਰਨ ਵਾਲੇ ਆ, ਮੈਂ ਬਹੁਤ ਛਿੰਝਾਂ 'ਚ ਦੇਖਿਆ ਜੀ 200-400, ਹੁਣ ਸਾਡੇ ਵਰਗਾ 1-2 ਬੰਦੇ ਹੈਗੇ ਆ, ਕਿੰਨਾ ਕੁ ਚਿਰ ਲੜੀ ਚੱਲੂਗੇ ਇਹਨਾਂ ਨੂੰ? ਜਿੰਨਾ ਚੱਕ ਭਲਵਾਨ ਸੰਸਥਾ ਨਹੀਂ ਦਿੰਦੀਆਂ ਪੈਰਾਂ ਕਿ ਨਹੀਂ, ਉਨਾ ਚੱਕ ਤੁਸੀਂ ਜ਼ੋਰ ਲਾ ਲਓ ਜੀ, ਕੁਛ ਨਹੀਂ ਬਣਨਾ, ਜੋ ਮਰਜ਼ੀ ਕਹੀ ਚੱਲੋ, ਜੇ ਹੁਣ ਮੈਨੂੰ ਕੋਈ ਕਹੀ ਚੱਲੇ, ਤੁਹਾਨੂੰ ਕਹੀ ਚੱਲੇ, ਤੂੰ ਜ਼ੋਰ ਲਾਊ ਮੈਂ ਲਾਊ, 2-4 ਦਾ ਲਾਇਆਂ ਦਾ ਕੀ ਆ? ਜਿੱਥੇ 98% ਇੱਕ ਪਾਸੇ ਸਾਰੇ ਸਿੱਧੂ ਹੀ ਲੜੀ ਜਾਂਦੇ, ਕੀ ਕਰੂਗੇ 2%? ਬਿਲਕੁਲ ਜੀ ਬਿਲਕੁਲ, ਕਹਿਣ ਦਾ ਬਾਬਤ ਇਹੀ ਹੈ ਵੀ ਸੰਸਥਾ ਨੂੰ ਜ਼ੋਰ ਲਾਉਣਾ ਹੀ ਪੈਣਾ, ਇਕੱਲਾ ਬੰਦਾ ਜਾਂ 2-4 ਬੰਦੇ ਤਰੱਕੀ ਜਿਹੜੀ ਨਹੀਂ ਕਰ ਸਕਦੇ। ਦੇਖੋ ਜਿਹੜੀਆਂ ਸੰਸਥਾ ਸਾਡੀਆਂ ਬਣਾਈਆਂ ਹੋਈਆਂ, ਬਣਾਈਆਂ ਇਸ ਕੰਮ ਲਈ ਆ, ਹੋਰ ਉਹਨਾਂ ਨੂੰ ਵਿਹਲੇ ਬੈਠ ਕੇ ਪੈਸੇ ਥੋੜ੍ਹੋਂ ਦੇਣ ਨੂੰ ਬਣਾਈਆਂ ਹੋਈਆਂ, ਉਹ ਕਰਨ ਜ਼ੋਰ ਲਾਉਣ, ਉਹ ਕਹਿਣ ਜਿੰਨੇ ਅਖਾੜੇ ਚੱਲਦੇ ਆ ਉਹਨਾਂ ਦੇ ਵਿੱਚ ਟਾਈਮ ਕੱਢਣ, ਛਿੰਝਾਂ ਦੇ ਵਿੱਚ ਜਾ ਕੇ 10-10 ਮਿੰਟੇ ਕੱਢਣ, ਜਿਹੜਾ ਨਿਆਣਾ ਇਹਨਾਂ ਨੂੰ ਚੰਗਾ ਲੱਗਦਾ ਵਾ ਉਹ ਘਰੋਂ ਨਹੀਂ ਅਫੋਰਡ ਕਰ ਸਕਦਾ, ਸੰਸਥਾ ਆਪਣੇ ਕੋਲੋਂ ਸਾਡੀਆਂ ਡਿਊਟੀਆਂ ਲਾਉਣ, ਅਸੀਂ ਨਿਆਣੇ ਜਿੰਨੇ NRI ਵੀਰਾਂ ਪੈਸਾ ਲਾਉਣ ਨੂੰ ਬਹੁਤ ਤਿਆਰ ਵਾ, ਪਰ ਲਾਉਂਦੇ ਇਸ ਕਰਕੇ ਨੇ ਬਈ ਉਹ ਦੇਖਦੇ ਆ ਜੋ ਕੁਛ ਚੱਲਦਾ ਹੈ, ਅੱਗੇ ਕੁਛ ਬਣਦਾ ਨਹੀਂ ਹੈਗਾ, ਬਣਦਾ ਨਹੀਂ ਇਸ ਕਰਕੇ ਪੈਸਾ ਹੈ ਉਹ ਮਤਲਬ ਗਰਾਊਂਡ ਲੈਵਲ 'ਤੇ ਅਗਰ ਉਹ ਗੱਲ ਕਰੀਏ ਤਾਂ ਉਹ ਜ਼ੀਰੋ ਹੋ ਜਾਂਦਾ, ਜ਼ੀਰੋ ਹੋ ਜਾਂਦਾ। ਬਿਲਕੁਲ ਦਰਸ਼ਕੋ, ਫੈਡਰੇਸ਼ਨ ਨੂੰ ਚਾਹੀਦਾ ਹੈਗਾ ਹੈ ਬਈ ਜ਼ਰੂਰ ਇਸ ਚੀਜ਼ ਨੂੰ ਮਤਲਬ ਧਿਆਨ 'ਚ ਰੱਖਣ, ਅਗਰ ਪਨੀਰੀ ਹੋਏਗੀ ਫੈਡਰੇਸ਼ਨ ਕੋਲ ਵੀ ਤਾਂ ਹੀ ਅੱਗੋਂ ਮੈਡਲ ਆਉਣਗੇ, ਅਗਰ ਪਨੀਰੀ ਨੇ ਦੰਗਲਾਂ 'ਚ ਘੁਲਣਾ ਮੈਟ ਵੱਲ ਆਉਣਾ ਹੀ ਨਹੀਂ ਹੈਗਾ ਤਾਂ ਫਿਰ ਕਿੱਥੋਂ ਮੈਡਲ ਆਪਾਂ ਲੱਭ ਸਕਦੇ ਹਾਂ? ਫਿਰ ਮਾਈਕ ਫੜ ਕੇ ਇਹ ਕਹਿਣ ਨਾਲ ਕੁਛ ਨਹੀਂ ਹੁੰਦਾ ਵੀ ਸਾਡੀ ਸਟੇਟ ਹੈ ਜੀ ਉਹ ਬਹੁਤ ਪਿੱਛੇ ਚਲੇਗੀ, ਇਹ ਮਤਲਬ ਕੰਮ ਕਰਕੇ ਦਿਖਾਓ, ਰਿਜ਼ਲਟ ਤਾਂ ਮਿਲਣ ਦੇ ਹੀ ਮਿਲਦੇ ਹੈ, ਇਹ ਵਾਕਿਆ ਇਹ ਸੱਚੀ ਗੱਲ ਹੈ। ਬਾਕੀ ਚਲੋ ਦੇਖਦੇ ਆਉਣ ਵਾਲੇ ਦਿਨਾਂ 'ਚ ਕੀ ਬਣਦਾ ਹੈ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬੜੀਆਂ ਗੱਲਾਂ ਜਿਹੜੀਆਂ ਸਾਡੇ ਚੈਨਲ ਨਾਲ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਥੈਂਕ ਯੂ ਕੁਲਵੀਰ ਸਿੰਘ ਜੀ, ਤੁਹਾਡਾ ਵੀ ਬਹੁਤ, ਜਿਹੜਾ ਸਾਡੇ ਵਿਚਾਰ ਤੁਸੀਂ ਸੁਣੇ ਆ, ਸਾਡੇ ਵਿਚਾਰ ਹੁੰਦੇ ਤਾਂ ਕੌੜੇ ਹੀ ਆ ਪਰ ਹੈ ਸੱਚੇ ਆ, ਮੈਂ ਤੁਹਾਨੂੰ ਦੱਸਦਾ ਬਸ, ਸਾਨੂੰ ਇਸ ਗੱਲ ਨਾਲ ਕੋਈ ਪਰਵਾਹ ਨਹੀਂ। ਅਸੀਂ ਕਹਿੰਦੇ ਕੋਈ ਵੀ ਨਿਆਣਾ ਪੰਜਾਬ ਦੇ ਵਿੱਚੋਂ ਸਾਡੇ ਬੈਰੀ ਦਾ ਵੀ ਹੋਵੇ ਅਸੀਂ ਉਹਦੀ ਵੀ ਮਦਦ ਕਰਨ ਨੂੰ ਤਿਆਰ ਹਾਂ, ਪਰ ਹੋਵੇ ਤਾਂ ਸਹੀ ਆ ਜਿਹੜੇ ਡਰਾਮੇਬਾਜ਼ੀ ਇਹ ਬੰਦ ਕੀਤੀ ਜਾਵੇ। ਬਿਲਕੁਲ ਬਿਲਕੁਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।